वाहेगुरु जी का खालसा, वाहेगुरु जी की फतेह। मेरा नाम गुरशीन कौर ते मेरा नाम देवकरण सिंह। असी दोवें तुहाडा साडे शो बातां गुरु दियां विच बहुत बहुत स्वागत करदे हां। पढ़ाई किन्ने वधिया चीज हुंदी है ना, सानू किन्ना कुछ बना दिंदी है, डॉक्टर, इंजीनियर, टीचर। पर देवकरण, पढ़ना सब तो औखा काम है, तू किवें स्टडी नू मैनेज करदा है? स्टडी नू मैनेज करना नहीं पैंदा, स्टडी अपने आप ही आ जांदी है जदों असी किसे डॉक्टर या इंजीनियर नू बनन दा सपना देख लैने आ। हाँ, पर जे सानू कदी ऑल्टरनेटिव मिले स्टडी तो इलावा, जिवें मैगी बना के खान दा कंपटीशन हो जावे, उच तो फिर मैं ही फर्स्ट आऊंगी। एक्चुअली गुरशीन, गल तां मन नू कंट्रोल करन दी आंदी है, होर कुछ भी नहीं। ते आज साडे विच जो गेस्ट आ रहे ने उह सतपाल मित्तल तो मैडम मनप्रीत कौर जी आ रहे ने, ते अज असीं उहनां कोले पुछांगे कि असीं अपने मन नू किवें कंट्रोल कर सकदे हां। मन नू कंट्रोल? तूं वी पता नहीं किहड़े औखे काम करदा है। वाहेगुरु जी का खालसा, वाहेगुरु जी की फतेह। मैम, तुहाडा साडे शो बातां गुरु दियां विच बहुत बहुत स्वागत है। थैंक यू गुरशीन कौर, थैंक यू देवकरण सिंह। मैम, असीं अपने मन नू किवें कंट्रोल करके रख सकदे हां? मैं हुणे सुणिया गुरशीन कौर कह रही सी कि यह तो बहुत औखा काम है मन नू कंट्रोल करना, बट मैनू यह बिल्कुल नहीं लगता। मैनू लगता है कि मन नू कंट्रोल करना भी किसी काम वर्गा बहुत ही ईजी टास्क है। यह तो सिर्फ अपना परसपैक्टिव है कि असीं अपने की सोच रहे हैं, किस तरह असीं अपने मन के अंदर विचार लै रहे हैं। इट इज़ जस्ट लाइक यू नो डिसिप्लिनिंग, इट इज़ जस्ट लाइक सैल्फ डिसिप्लिन। असीं जिस तरह अपनी बॉडी नू ट्रेन करते हैं, अजकल तुसीं देखा होएगा किन्ने लोग जिमिंग करते हैं, जिम जाते हैं। क्यों जिम जाते हैं तुसीं दस सकते हो? अपने बॉडी नू फिट रखने लिए। बिल्कुल ठीक, बॉडी नू फिट रखना, मसल्स बनाने तो उहदे वास्ते भी उहनां नू एक डिसिप्लिन की लोड़ है, रूटीन की लोड़ है। इस तरह ही मन नू कंट्रोल करन लई असीं अपने मन नू डिसिप्लिन करना। वी हैव टू डिसिप्लिन आर ओन थॉट्स। सो अगर असीं यह सोच लिया कि असीं अपना यह काम करना है, असीं अपने मन नू यह चीज़ दस दित्ती, तो मन जिहड़ा है साडियां इंस्ट्रक्शन फॉलो करेगा। इट इज़ जस्ट द कोऑर्डिनेशन ऑफ द ब्रेन एंड द माइंड। जो असीं अपने ब्रेन नू मैसेज देंगे उही ब्रेन फॉलो करेगा। तो कुछ लोग होंदे हैं सोच लेंदे हैं पहले कि यह काम तो बहुत औखा है, मैं तो इस टेस्ट विच पास ही नहीं होना, या फिर मैं यह गेम खेल ही नहीं सकती, इस गेम नू जीत नहीं सकती। तो इहदा मतलब वो पहले ही अपने ब्रेन नू नैगेटिव वाइब्रेशंस दे रहे ने, नैगेटिविटी दे रहे ने। पर अगर असीं अपने ब्रेन नू समझावांगे, असीं पहले ही पॉजिटिव होवांगे कि यह काम मैं करना है, जरूर करांगी और मैं जीतांगी, तो उही मैसेज ब्रेन फॉलो करेगा एंड इट विल गिव इट टू आर ओन माइंड एंड आर ओन हार्ट। इस चीज़ का जिक्र गुरबाणी विच भी किया गया है, तुसीं सुनिया होएगा, मन जीते जग जीत। बोथ ऑफ यू आर वेरी इंटेलिजेंट। सो मन जीते जग जीत मीन्स के जेडे इंसान ने अपने मन नू कंट्रोल कर लिया, वो पूरे जग नू मतलब पूरी दुनिया नू जीत सकता है। बड़े वड्डे वड्डे साइंटिस्ट हुए हैं, ट्रैवलर्स, डिस्कवरर्स, उन्होंने की किया, उन्होंने अपने मन नू समझाया, डिसिप्लिन किया और जो उन्होंने सोचा डिटर्मिन किया वो करके दिखाया। So it's not at all difficult. I think you can also study well. You can eat Maggie also, but you can study well also. Ma'am, Guru Sahib ne veer pe da sacha sauda kita si. Sacha sauda da meaning ki hai? Okay, sacha sauda. Sacha da ki matlab hai? Truth. Truth. Okay, aur sauda ki nu kehne aapa? Dealing with another. डील करना, कोई भी ऐसी ट्रांजैक्शन करनी, बिजनेस ट्रांजैक्शन करना, जिस तरह तुहानू मम्मा कहते हैं कि तुसी शॉप तो जाके चीज़ ले आओ, 5 किलो चीनी ले आओ। सो व्हाट यू डूइंग अ ट्रांजैक्शन, अ डीलिंग, सो दैट इज़ अ सौदा। सच्चा सौदा मतलब उस तरह की कोई ट्रांजैक्शन करनी जिदे नाल साडा जिहड़ा सानू सच्चाई की तरफ प्रेरित करे, सच्चाई की तरफ सानू लेके जाए, इसलिए असी उस सौदे नू सच्चा सौदा कहवांगे। या अगर असी इनू दूसरी तरह देखिए कि अगर कोई ट्रांजैक्शन असी कर रहे हैं पर उदे विच सच्चाई नहीं है, धोखा है, असी किसी दे नाल धोखा कर रहे हैं, तो दैट वुड बी नॉट अ सच्चा सौदा, है ना। जिस तरह असी किसी नू झूठ बोल के या किसी तो पैसे ज़्यादा ले ले किसी चीज़ वास्ते, कोई एक दुकानदार है 10 रुपए की चीज़ अगर 20 रुपए च बेच रहा है
ਤਾਂ ਕੀ ਉਹ ਸੱਚਾ ਸੌਦਾ ਹੋਏਗਾ? ਨਹੀਂ। ਸੋ ਇਸ ਲਈ ਸੱਚਾ ਸੌਦਾ ਇੱਕ ਸਿੰਪਲ ਕੋਈ ਵੀ ਟ੍ਰਾਂਜੈਕਸ਼ਨ ਜਿਹੜਾ ਸੱਚਾਈ ਨਾਲ ਕੀਤਾ ਜਾਏ। ਤੇ ਹੁਣ ਅਗਲੀ ਗੱਲ, ਗੁਰੂ ਸਾਹਿਬ ਜੀ ਨੇ 20 ਰੁਪਏ ਦਾ ਸੱਚਾ ਸੌਦਾ ਕੀਤਾ, ਕੀ ਤੁਸੀਂ ਦੱਸ ਸਕਦੇ ਹੋ ਕਿਹੜੇ ਗੁਰੂ ਸਾਹਿਬ ਜੀ ਨੇ 20 ਰੁਪਏ ਦਾ ਸੱਚਾ ਸੌਦਾ ਕੀਤਾ? ਗੁਰੂ ਨਾਨਕ ਦੇਵ ਜੀ। ਯਾ, ਐਬਸੋਲੂਟਲੀ ਰਾਈਟ। ਤੇ ਕਿਹਨਾਂ ਨੇ ਕਿਹਾ ਸੀ ਉਹਨਾਂ ਨੂੰ ਕਿ ਤੁਸੀਂ ਸੱਚਾ ਜੀ ਨੇ? ਉਹ ਕੌਣ ਸਨ? ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ। ਬਿਲਕੁਲ ਠੀਕ। ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਨੇ ਉਹਨਾਂ ਨੂੰ ਕਿਹਾ, ਇਹ ਤੁਸੀਂ 20 ਰੁਪਏ ਲੈ ਜਾਓ, ਮਹਾਰਾਜ ਨੂੰ ਕਿਹਾ, ਔਰ ਤੁਸੀਂ ਸੱਚਾ ਸੌਦਾ ਕਰਕੇ ਆਓ। ਗੁਰੂ ਮਹਾਰਾਜ ਨੇ ਆਪਣੇ ਪਿਤਾ ਜੀ ਦੀ ਗੱਲ ਮੰਨੀ ਤੇ ਉਹ ਤੁਰ ਪਏ। ਉਹ ਜਾ ਰਹੇ ਸਨ, ਰਸਤੇ ਵਿੱਚ ਉਹਨਾਂ ਨੇ ਦੇਖਿਆ ਕਿ ਕੁਝ ਸਾਧੂ ਸਨ, ਉਹਨਾਂ ਨੂੰ ਮਿਲ ਗਏ, ਔਰ ਸਾਧੂ ਕਾਫੀ ਦਿਨਾਂ ਤੋਂ ਭੁੱਖੇ ਸਨ, ਉਹਨਾਂ ਨੇ ਕੁਛ ਨਹੀਂ ਖਾਇਆ। ਤੇ ਗੁਰੂ ਸਾਹਿਬ ਜੀ ਉਹਨਾਂ ਦੇ ਕੋਲ ਬੈਠ ਗਏ ਤੇ ਗੁਰੂ ਸਾਹਿਬ ਜੀ ਦੇ ਮਨ ਦੇ ਵਿੱਚ ਆਇਆ ਕਿ ਅਗਰ ਇਹ ਸਾਧੂਆਂ ਨੂੰ ਖਾਣਾ ਖਿਲਾ ਦਿੱਤਾ ਜਾਵੇ, ਕੁਛ ਰਾਸ਼ਨ ਪਾਣੀ ਲਿਆ ਕੇ ਉਹਨਾਂ ਨੂੰ ਦਿੱਤਾ ਜਾਵੇ, ਤਾਂ ਇਸ ਤੋਂ ਵੱਡਾ ਸੱਚਾ ਸੌਦਾ ਕੀ ਹੋਏਗਾ? ਗੁਰੂ ਸਾਹਿਬ ਜੀ ਉਸ ਪੈਸਿਆਂ ਨਾਲ ਕੋਈ ਵਪਾਰ ਵੀ ਕਰ ਸਕਦੇ ਸਨ, ਮਤਲਬ ਕੋਈ ਬਿਜ਼ਨਸ ਕਰ ਸਕਦੇ ਸਨ। ਉਸ ਟਾਈਮ ਦੇ ਵਿੱਚ 20 ਰੁਪਏ ਬਹੁਤ ਵੱਡੇ ਅਮਾਊਂਟ ਹੁੰਦੀ ਸੀ ਤੇ ਗੁਰੂ ਸਾਹਿਬ ਉਹ ਕਰ ਸਕਦੇ ਸਨ, ਔਰ ਉਹਨਾਂ ਨੂੰ ਪ੍ਰੋਫਿਟ ਵੀ ਮਿਲ ਸਕਦਾ ਸੀ। ਬਟ ਗੁਰੂ ਸਾਹਿਬ ਜੀ ਦੇ ਮਨ ਦੇ ਵਿੱਚ ਆਇਆ ਕਿ ਅਗਰ ਕਿਸੇ ਭੁੱਖੇ ਦੀ ਭੁੱਖ ਨੂੰ ਮਿਟਾਇਆ ਜਾਵੇ, ਉਸ ਤੋਂ ਵੱਡਾ ਤੇ ਉਸ ਤੋਂ ਸੱਚਾ ਸੌਦਾ ਕੋਈ ਵੀ ਨਹੀਂ ਹੋ ਸਕਦਾ, ਕਿਉਂਕਿ ਉਸ ਪੈਸਿਆਂ ਦੇ ਨਾਲ ਜਾਂ ਉਸ ਸੌਦੇ ਦੇ ਨਾਲ ਉਹ ਕੋਈ ਪ੍ਰੋਫਿਟ ਤਾਂ ਅਰਨ ਪ੍ਰੋਫਿਟ ਤਾਂ ਅਰਨ ਕਰਨਗੇ, ਬਟ ਉਹ ਜਿਹੜਾ ਪ੍ਰੋਫਿਟ ਹੋਏਗਾ ਉਹਨਾਂ ਦੀ ਸਪਿਰਿਚੁਅਲ ਗਰੋਥ ਹੋਏਗੀ, ਆਤਮਕ ਸ਼ਾਂਤੀ ਉਹਨਾਂ ਨੂੰ ਮਿਲੇਗੀ। ਓਕੇ। ਸੋ ਇਸ ਕਰਕੇ ਗੁਰੂ ਸਾਹਿਬ ਜੀ ਨੇ ਉਸ 20 ਰੁਪਏ ਨਾਲ ਕੋਈ ਬਿਜ਼ਨਸ ਨਹੀਂ ਕਰਨਾ ਕੀਤਾ ਤੇ ਉਹਨਾਂ ਨੇ ਉਹ 20 ਰੁਪਏ ਜਿਹੜੇ ਨੇ ਸਾਧੂਆਂ ਨੂੰ, ਭੁੱਖੇ ਸਾਧੂਆਂ ਨੂੰ ਖਾਣਾ ਖਿਲਾ ਦਿੱਤਾ, ਉਹਨਾਂ ਨੂੰ ਲੰਗਰ ਪਾਣੀ ਛਕਾ ਦਿੱਤਾ ਗਿਆ। ਇਸ ਕਰਕੇ ਉਹ ਜਿਹੜਾ ਸੌਦਾ ਸੀ ਉਹਨੂੰ ਇੱਕ ਸੱਚਾ ਸੌਦਾ ਕਿਹਾ ਜਾਂਦਾ, ਕਿ ਜਿਹੜਾ ਸਾਨੂੰ ਅਸੀਂ ਇੱਕ ਇਸ ਤਰ੍ਹਾਂ ਦੀ ਡੀਲ ਕੀਤੀ ਜਿਹਦੇ ਨਾਲ ਮੈਨੂੰ ਆਤਮਕ ਸ਼ਾਂਤੀ ਮਿਲੀ, ਪੀਸ ਆਫ ਮਾਈਂਡ। ਮੈਂ ਅਗਰ ਕੋਈ ਕੰਮ ਕੀਤਾ ਔਰ ਉਹਦੇ ਨਾਲ ਮੈਨੂੰ ਲੱਗਿਆ ਕਿ ਕਿਸੇ ਦੀ ਹੈਲਪ ਹੋਈ ਹੈ, ਦੈਟ ਵੁੱਡ ਬੀ ਅ ਸੱਚਾ ਸੌਦਾ। ਜਿਹੜਾ ਮੈਨੂੰ ਸਪਿਰਿਚੁਅਲ ਪਾਥ 'ਤੇ ਲੈ ਕੇ ਜਾਏ, ਮੇਰੀ ਸਪਿਰਿਚੁਅਲ ਗਰੋਥ ਹੋਏ, ਦੈਟ ਇਜ਼ ਅ ਸੱਚਾ ਸੌਦਾ। ਦੇਵਕਰਨ, ਤੈਨੂੰ ਪਤਾ ਹੈ ਨਗਰ ਕੀਰਤਨ ਵਿੱਚ ਸੈਂਡਵਿਚ ਮੈਗੀ ਦਾ ਲੰਗਰ ਲੱਗਦਾ ਹੈ ਅਤੇ ਨਗਰ ਕੀਰਤਨ ਮੇਰਾ ਫੇਵਰੇਟ ਹੈ। ਤੈਨੂੰ ਪਤਾ ਵੀ ਹੈ ਨਗਰ ਕੀਰਤਨ ਹੁੰਦਾ ਕੀ ਹੈ? ਮੈਮ ਸਾਨੂੰ ਪਲੀਜ਼ ਦੱਸੋ ਕਿ ਨਗਰ ਕੀਰਤਨ ਕੀ ਹੁੰਦਾ। ਓਕੇ, ਪੁਰਾਤਨ ਟਾਈਮ ਦੇ ਵਿੱਚ, ਪੁਰਾਣੇ ਟਾਈਮ ਦੇ ਵਿੱਚ ਲੋਕ ਨਗਰ ਕੀਰਤਨ ਨਿਕਾਲਦੇ ਸਨ। ਉਹਦਾ ਇੱਕ ਪਰਪਸ ਡਿਫਰੈਂਟ ਸੀ। ਉਹ ਗੁਰੂ ਸਾਹਿਬ ਜੀ ਦੀ ਬਾਣੀ, ਗੁਰੂ ਸਾਹਿਬ ਜੀ ਦੇ ਜਿੰਨੇ ਮੈਸੇਜਿਸ ਉਹਨਾਂ ਨੇ ਸਾਨੂੰ ਦਿੱਤੇ, ਉਹ ਘਰ ਘਰ ਤੱਕ ਪਹੁੰਚਾਉਣਾ ਚਾਹੁੰਦੇ ਸਨ, ਲੋਕਾਂ ਨੂੰ ਦੱਸਣਾ ਚਾਹੁੰਦੇ ਸਨ, ਉਹਨਾਂ ਨੂੰ ਸਮਝਾਉਣਾ ਚਾਹੁੰਦੇ ਸਨ ਕਿ ਗੁਰੂ ਮਹਾਰਾਜ ਜੀ ਨੇ ਸਾਨੂੰ ਕਿਹੜਾ ਰਸਤਾ ਦਿਖਾਇਆ, ਉਹ ਸਾਨੂੰ ਕਿਸ ਚੀਜ਼ ਵੱਲ ਪ੍ਰੇਰਿਤ ਕਰਨਾ ਚਾਹੁੰਦੇ ਹਨ। ਇਸ ਕਰਕੇ ਸ਼ਰਧਾਲੂ ਸੰਗਤ ਉਹ ਕੀ ਕਰਦੇ ਸਨ, ਗੁਰੂ ਸਾਹਿਬ ਜੀ ਦੀ ਉਚਾਰੀ ਹੋਈ ਗੁਰਬਾਣੀ ਜਾਂ ਸ਼ਬਦ ਕੀਰਤਨ ਕਰਦੇ ਕਰਦੇ ਜਾਂਦੇ ਸਨ, ਲੋਕ ਸਾਰੇ ਇਕੱਠੇ ਨਾਲ ਰਲ ਕੇ, ਅਤੇ ਉਹ ਇਸ ਤਰ੍ਹਾਂ ਨਗਰ, ਨਗਰ ਮੀਨਸ ਅ ਸਿਟੀ, ਨਗਰ ਦੇ ਵਿੱਚ ਕੀਰਤਨ ਕਰਦੇ ਉਹ ਉੱਥੋਂ ਦੀ ਲੰਘਦੇ ਸਨ। ਸੋ ਨਗਰ ਕੀਰਤਨ ਇਸ ਨੂੰ ਕਿਹਾ ਜਾਂਦਾ ਹੈ। ਅਸੀਂ ਸਟੱਡੀ ਅਤੇ ਨਿਤਨੇਮ ਨੂੰ ਕਿਵੇਂ ਕੰਟੀਨਿਊਟੀ ਵਿੱਚ ਰੱਖ ਸਕਦੇ ਹਾਂ? ਓਕੇ, ਅ ਵੈਰੀ ਨਾਈਸ ਐਂਡ ਇੰਟਰਸਟਿੰਗ ਕੁਐਸਚਨ। ਨਿਤਨੇਮ ਮੀਨਸ, ਨਿਤ ਮੀਨਸ ਐਵਰੀ ਡੇ, ਨੇਮ ਮੀਨਸ ਬਾਣੀ, ਬਾਣੀ ਨੇਮ ਦਾ ਮਤਲਬ ਹੈ ਰੂਟੀਨ ਫੋਲੋ ਕਰਨਾ, ਕੋਈ ਵੀ। ਨਿਤ ਮੀਨਸ ਐਵਰੀ ਡੇ, ਨੇਮ ਮੀਨਸ ਰੂਟੀਨ ਫੋਲੋ ਕਰਨਾ, ਕਿ ਐਵਰੀ ਡੇ ਰੋਜ਼ ਆਪਣੇ ਦਿਨ ਦੀ ਰੂਟੀਨ ਜਿਹੜੀ ਅਸੀਂ ਫੋਲੋ ਕਰਨੀ ਹੈ, ਉਹਦੇ ਵਿੱਚ ਅਸੀਂ ਗੁਰਬਾਣੀ ਨੂੰ ਲੈ ਕੇ ਆਉਣਾ, ਇਸ ਨੂੰ ਨਿਤਨੇਮ ਕਹਿੰਦੇ ਹਾਂ। ਅਤੇ ਅਗਰ ਅਸੀਂ ਆਪਣੀ ਰੋਜ਼ ਰੂਟੀਨ ਦੇ ਵਿੱਚ ਨਿਤਨੇਮ ਕਰ ਰਹੇ ਹਾਂ, ਦੈਟ ਮੀਨਸ ਵੀ ਆਰ ਟੇਕਿੰਗ ਆਊਟ ਟਾਈਮ ਫੋਰ ਸਮਥਿੰਗ ਵਿਚ ਇਜ਼ ਵੈਰੀ ਇੰਪੋਰਟੈਂਟ ਫੋਰ ਅਸ। ਓਕੇ, ਸਿਮਿਲਰਲੀ ਜਿਹੜੀ ਸਾਡੀ ਪੜ੍ਹਾਈ ਹੈ ਉਹ ਵੀ ਬਹੁਤ ਜ਼ਰੂਰੀ ਹੈ। ਸਾਨੂੰ ਪਤਾ ਹੈ ਕਿ ਅਗਰ ਅਸੀਂ ਪੜ੍ਹਾਂਗੇ ਤਾਂ ਅਸੀਂ ਕੁਛ ਅੱਛੀ ਓਕਿਊਪੇਸ਼ਨ ਦੇ ਵਿੱਚ, ਅਸੀਂ ਕੁਛ ਅੱਛੇ ਡੈਜ਼ਿਗਨੇਸ਼ਨ 'ਤੇ ਜਾਵਾਂਗੇ, ਕੋਈ ਬੱਚੇ ਸਾਇੰਟਿਸਟ ਬਣਨਗੇ, ਡਾਕਟਰ ਬਣਨਗੇ। ਇਸ ਲਈ ਸਟੱਡੀ ਨੂੰ ਵੀ ਅਸੀਂ ਆਪਣਾ ਨੇਮ ਬਣਾ ਸਕਦੇ ਹਾਂ, ਨਿਤਨੇਮ ਰੂਟੀਨ ਬਣਾ ਸਕਦੇ ਹਾਂ। ਐਬਸੋਲਿਊਟਲੀ ਰਾਈਟ, ਨਿਤਨੇਮ ਗੁਰਬਾਣੀ ਦੇ ਨਾਲ ਡੈਫੀਨੇਟਲੀ ਰਿਲੇਟਡ ਹੈ, ਬਟ ਕਿਸੇ ਵੀ ਚੀਜ਼ ਦਾ ਨੇਮ ਅਗਰ ਅਸੀਂ ਆਪਣੀ ਲਾਈਫ ਦੇ ਵਿੱਚ ਲੈ ਕੇ ਆਵਾਂਗੇ, ਦੈਟ ਵੁੱਡ ਬਿਕਮ ਅ ਰੂਟੀਨ। ਅਤੇ ਅਸੀਂ ਸਟੱਡੀ ਵਾਸਤੇ ਕੀ ਕਰ ਸਕਦੇ ਹਾਂ, ਜਿਸ ਤਰ੍ਹਾਂ ਅਸੀਂ ਦੇਖੋ ਮਹਾਰਾਜ ਨੇ ਸਾਨੂੰ ਕਿਹਾ ਕਿ ਅਸੀਂ ਗੁਰਬਾਣੀ ਪੜ੍ਹਨੀ ਹੈ ਰੋਜ਼ ਪੰਜ, ਅਸੀਂ ਨਿਤਨੇਮ ਦੇ ਵਿੱਚ ਪੰਜ ਬਾਣੀਆਂ ਸਵੇਰੇ ਅਸੀਂ ਪੜ੍ਹਦੇ ਹਾਂ, ਔਰ ਈਵਨਿੰਗ ਟਾਈਮ ਦੇ ਵਿੱਚ ਅਸੀਂ
ਲਹਿਰਾ ਸਾਹਿਬ ਔਰ ਸੌਣ ਲੱਗਿਆ ਸੋਹਿਲਾ ਸਾਹਿਬ ਕੀਰਤਨ ਸੋਹਿਲਾ। ਅਤੇ ਇਸ ਤਰ੍ਹਾਂ ਹੀ ਅਗਰ ਅਸੀਂ ਸਟੱਡੀ ਨੂੰ ਵੀ ਆਪਣੀ ਰੂਟੀਨ ਦੇ ਵਿੱਚ ਲੈ ਕੇ ਆਈਏ ਕਿ ਅੱਜ ਮੈਂ ਹਾਫ ਐਨ ਆਵਰ ਇੰਗਲਿਸ਼ ਕਰਨਾ ਹੈ, ਦੈਨ ਆਈ ਹੈਵ ਟੂ ਟੇਕ ਅ ਬ੍ਰੇਕ ਫੋਰ ਸਮ ਟਾਈਮ, ਦੈਨ ਯੂ ਡੂ ਯੋਰ ਮੈਥਮੈਟਿਕਸ, ਹੈ ਨਾ। ਸੋ ਮੇ ਬੀ ਟੂ ਸਬਜੈਕਟਸ ਇਨ ਅ ਡੇ, ਦੈਟ ਇਜ਼ ਯੋਰ ਰੂਟੀਨ। ਦੈਨ ਨੈਕਸਟ ਡੇ ਯੂ ਕੈਨ ਟੇਕ ਅਨਦਰ ਟੂ ਸਬਜੈਕਟਸ, ਬਟ ਯੂ ਹੈਵ ਟੂ ਟ੍ਰੇਨ ਯੋਰ ਮਾਇੰਡ ਦੈਟ ਆਈ ਹੈਵ ਟੂ ਡੂ ਇਟ, ਆਈ ਹੈਵ ਟੂ ਸਿਟ ਫੋਰ ਦੀਜ਼ ਮੈਨੀ ਆਵਰਸ ਐਂਡ ਆਈ ਹੈਵ ਟੂ ਸਟੱਡੀ। ਸੋ ਦੈਟ ਵੁੱਡ ਬਿਕਮ ਯੋਰ ਰੂਟੀਨ, ਦੈਟ ਵੁੱਡ ਬਿਕਮ ਯੋਰ ਨੇਮ, ਦੈਟ ਯੂਰ ਡੂਇੰਗ ਇਟ ਐਵਰੀ ਡੇ। ਸੋ ਜਿਸ ਤਰ੍ਹਾਂ ਅਸੀਂ ਗੁਰਬਾਣੀ ਨਾਲ ਆਪਣੀ ਜ਼ਿੰਦਗੀ ਨੂੰ ਸਾਧ ਸਕਦੇ ਹਾਂ, ਇੱਕ ਅੱਛੇ ਤਰੀਕੇ 'ਤੇ ਲੈ ਕੇ ਜਾ ਸਕਦੇ ਹਾਂ, ਉਸੇ ਤਰ੍ਹਾਂ ਸਟੱਡੀ ਦੇ ਨਾਲ ਵੀ ਅਸੀਂ ਅਗਰ ਰੂਟੀਨ ਬਣਾਈਏ ਸਟੱਡੀ ਦਾ, ਵੀ ਕੈਨ ਪ੍ਰੋਗਰੈਸ ਇਨ ਆਰ ਲਾਈਫ। ਮੈਮ ਲੰਗਰ ਕਿਵੇਂ ਜਿਹਾ ਹੋਣਾ ਚਾਹੀਦਾ ਹੈ? ਓਕੇ ਦੇਵਕਰਨ, ਤੁਸੀਂ ਦੱਸੋ ਤੁਹਾਨੂੰ ਕੀ ਪਸੰਦ ਹੈ, ਵਾਟ ਇਜ਼ ਯੋਰ ਫੇਵਰੇਟ ਫੂਡ? ਪੀਜ਼ਾ। ਪੀਜ਼ਾ, ਸੋ ਯੂ ਵੁੱਡ ਲਾਈਕ ਟੂ ਹੈਵ ਪੀਜ਼ਾ ਇਨ ਦਾ ਨਗਰ ਕੀਰਤਨ, ਹੈ ਨਾ। ਲੰਗਰ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਸਟੋਲਸ ਲੱਗੇ ਹੁੰਦੇ, ਤੁਹਾਨੂੰ ਕੀ ਪਸੰਦ ਹੈ? ਸਭ ਕੁਛ ਖਾ ਲੈਂਦੇ ਹੋ। ਓਕੇ, ਹੁਣ ਤੁਸੀਂ ਮੇਰੀ ਕੁਐਸਚਨ ਦਾ ਜਵਾਬ ਦਿਓ, ਆਨਸਰ ਦਿਓ। ਅਗਰ ਕੋਈ ਇਨਸਾਨ ਹੈ, ਓਕੇ, ਜਿਹੜਾ ਕਿ ਜਿਹਨੂੰ ਬੜੀ ਬਿਮਾਰੀ ਹੈ, ਕੋਈ ਰੋਗ ਲੱਗਿਆ ਹੋਇਆ, ਹੈ ਨਾ, ਉਹਦੇ ਕੋਲ ਪੈਸੇ ਨਹੀਂ ਹੈ, ਉਹਨੇ ਆਪਣਾ ਇਲਾਜ ਕਰਾਉਣਾ, ਠੀਕ ਹੈ, ਅਤੇ ਅਸੀਂ ਵਿਚਾਰ ਕਰ ਰਹੇ ਹਾਂ ਲੰਗਰ ਲਗਾਉਣ ਦਾ, ਅਤੇ ਉਹ ਇਨਸਾਨ ਕੀ ਸੋਚੇਗਾ ਕਿ ਕਿਸ ਚੀਜ਼ ਦਾ ਲੰਗਰ ਲੱਗਣਾ ਚਾਹੀਦਾ? ਦਵਾਈ। ਵੈਰੀ ਗੁੱਡ। ਇੱਕ ਬੱਚੇ ਨੇ, ਕਾਫੀ ਸਾਰੀ ਅਸੀਂ ਦੇਖਦੇ ਹਾਂ ਝੁੱਗੀ ਚੌਂਪੜੀਆਂ ਵਿੱਚ ਰਹਿੰਦੇ ਆ ਬੱਚੇ, ਉਹਨਾਂ ਦੇ ਕੋਲ, ਉਹਨਾਂ ਦੇ ਪੇਰੈਂਟਸ ਕੋਲ ਪੈਸੇ ਨਹੀਂ ਹੁੰਦੇ ਕਿ ਉਹਨਾਂ ਨੂੰ ਸਕੂਲ ਭੇਜ ਸਕਣ, ਅਤੇ ਉਹ ਕੀ ਐਕਸਪੈਕਟ ਕਰਦੇ ਹੋਣ ਕਿ ਅਗਰ ਲੰਗਰ ਲੱਗਿਆ ਜਾਏ ਤਾਂ ਕਿਸ ਚੀਜ਼ ਦਾ ਲੰਗਰ ਲੱਗੇ? ਯੂਨੀਫਾਰਮ, ਕਿਤਾਬਾਂ। ਓਕੇ, ਯੂਨੀਫਾਰਮ ਉਹਨਾਂ ਨੂੰ ਚਾਹੀਦੀ ਹੈ, ਸਕੂਲ ਜਾਣਗੇ, ਕਿਤਾਬਾਂ, ਬੁੱਕਸ, ਤਾਂ ਕਿ ਉਹ ਪੜ੍ਹ ਸਕਣ। ਅਤੇ ਇਸ ਕਰਕੇ ਮੇਰੇ ਖਿਆਲ ਨਾਲ ਲੰਗਰ ਦਾ ਪਰਸਪੈਕਟਿਵ ਬਹੁਤ ਹੀ ਵਾਈਡ ਹੈ। ਲੰਗਰ ਸਿਰਫ ਖਾਣ ਪੀਣ ਦੀ ਚੀਜ਼ਾਂ ਨਹੀਂ ਹੋਣ, ਅਸੀਂ ਉਸਨੂੰ ਉਸ ਚੀਜ਼ ਤੱਕ ਸੀਮਿਤ ਨਹੀਂ ਕਰ ਸਕਦੇ। ਲੰਗਰ ਕਿਸੇ ਵੀ ਚੀਜ਼ਾਂ ਹੋ ਸਕਦਾ ਜਿਹੜਾ ਕਿਸੇ ਚੀਜ਼ ਨੂੰ, ਕਿਸੇ ਹੋਰ ਇਨਸਾਨ ਨੂੰ ਹੈਲਪ ਕਰੇ। ਲੰਗਰ ਮੈਡੀਸਨਸ ਦਾ ਹੋ ਸਕਦਾ ਹੈ, ਲੰਗਰ ਐਜੂਕੇਸ਼ਨ ਦਾ ਹੋ ਸਕਦਾ ਹੈ, ਲੰਗਰ ਬੂਟਿਆਂ ਦਾ ਹੋ ਸਕਦਾ ਹੈ। ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਗਲੋਬਲ ਵਾਰਮਿੰਗ ਕਿੰਨੀ ਵੱਧ ਰਹੀ ਹੈ, ਇਨਵਾਇਰਮੈਂਟ ਆਪਣਾ ਕਿੰਨਾ ਡਿਸਟਰੋਏ ਹੋ ਰਿਹਾ, ਅਤੇ ਅਗਰ ਅਸੀਂ ਬੂਟਿਆਂ ਦਾ ਲੰਗਰ ਲਗਾਇਆ ਜਾਏ ਤਾਂ ਸਾਡੀ ਨੇਚਰ ਹੀ ਕਿੰਨੀ ਖੁਸ਼ ਹੋਏਗੀ, ਹੈ ਨਾ। ਸੋ ਆਈ ਥਿੰਕ ਲੰਗਰ ਵੁੱਡ ਬੀ ਐਨੀਥਿੰਗ ਦੈਟ ਇਜ਼ ਗੋਇੰਗ ਟੂ ਹੈਲਪ somebody, ਹੈ ਨਾ, ਬਰਿੰਗ ਲਾਈਫ, ਬਰਿੰਗ ਜੋਏ ਐਂਡ ਹੈਪੀਨੈਸ ਟੂ ਐਨੀਬਡੀਜ਼ ਲਾਈਫ, ਜਿਸ ਚੀਜ਼ ਦੀ ਉਸਨੂੰ ਜ਼ਰੂਰਤ ਹੈ। ਅਤੇ ਅਸੀਂ ਲੰਗਰ ਨੂੰ ਸਿਰਫ ਖਾਣ ਪੀਣ ਦੀਆਂ ਚੀਜ਼ਾਂ, ਸਮੋਸੇ, ਗੁਲਾਬ ਜਾਮੁਨ ਜਾਂ ਮੈਗੀ ਤੱਕ ਸੀਮਿਤ ਨਾ ਰੱਖੀਏ, ਲੰਗਰ ਲਗਾਈਏ ਦਵਾਈਆਂ ਦਾ, ਲੰਗਰ ਲਗਾਈਏ ਐਜੂਕੇਸ਼ਨ ਦਾ, ਜਾਂ ਲੰਗਰ ਲਗਾਈਏ ਹੋਰ ਚੀਜ਼ਾਂ ਦਾ ਜਿਹੜੇ ਕਿ ਇਨਸਾਨਾਂ ਨੂੰ ਚਾਹੀਦੀਆਂ ਹਨ। ਮੈਮ ਅਸੀਂ ਇੱਕ ਅੱਛੇ ਹਿਊਮਨ ਬੀਂਗ ਕਿਵੇਂ ਬਣ ਸਕਦੇ ਹਾਂ? ਓਕੇ, ਅੱਛੇ ਹਿਊਮਨ ਬੀਂਗ ਬਣਨ ਲਈ ਆਈ ਥਿੰਕ ਮੇਰੇ ਅਕੋਰਡਿੰਗਲੀ ਮੇਰਾ ਗੁਰਬਾਣੀ 'ਤੇ ਅਥਾਹ ਅਟੁੱਟ ਵਿਸ਼ਵਾਸ ਹੈ, ਅਤੇ ਅੱਛੇ ਹਿਊਮਨ ਬੀਂਗ ਬਣਨ ਦਾ ਆਧਾਰ ਗੁਰਬਾਣੀ ਹੈ। ਗੁਰਬਾਣੀ ਨੂੰ ਪੜ੍ਹੀਏ, ਗੁਰਬਾਣੀ ਨੂੰ ਵਿਚਾਰੀਏ, ਔਰ ਉਸ ਚੀਜ਼ ਨੂੰ ਕਮਾਈਏ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਗੁਰਬਾਣੀ ਵਿੱਚ ਉਪਦੇਸ਼ ਦਿੱਤੇ, ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਅਪਣਾਈਏ, ਪ੍ਰੈਕਟੀਕਲੀ ਕਰੀਏ। ਗੁਰਬਾਣੀ ਸਿਰਫ ਪੜ੍ਹਨ ਲਈ ਜਾਂ ਕੀਰਤਨ ਸਿਰਫ ਸੁਣਨ ਲਈ ਨਹੀਂ, ਉਸਨੂੰ ਆਪਣੀ ਲਾਈਫ ਦੇ ਵਿੱਚ ਲੈ ਕੇ ਆ ਕੇ ਅਤੇ ਅਸੀਂ ਉਸ ਆਪਣੀ ਲਾਈਫ ਨੂੰ ਬਦਲੀਏ ਗੁਰਬਾਣੀ ਦੇ ਨਾਲ। ਜੋ ਗੁਰੂ ਸਾਹਿਬ ਜੀ ਨੇ ਸਾਨੂੰ ਮੈਸੇਜ ਦਿੱਤਾ, ਅਸੀਂ ਉਸ ਮੈਸੇਜ ਨੂੰ, ਮੈਸੇਜ ਦੇ ਉੱਤੇ ਵਰਕ ਅਪੋਨ ਕਰੀਏ ਅਤੇ ਆਪਣੇ ਆਪ ਨੂੰ ਇੰਪਰੂਵ ਕਰੀਏ। ਫੋਰ ਐਗਜ਼ਾਮਪਲ, ਹੈਲਪਿੰਗ ਦ ਨੀਡੀ, ਦੈਟ ਇਜ਼ ਗੋਇੰਗ ਟੂ ਐਡ ਟੂ ਦ ਵੈਲਿਊ ਐਟਰੀਬਿਊਟ ਆਫ ਅ ਹਿਊਮਨ ਬੀਂਗ। ਅਸੀਂ ਦੇਖ ਰਹੇ ਹਾਂ ਕਿ ਅੱਜ ਕੱਲ੍ਹ ਬੱਚਿਆਂ ਨਾਲ ਕਈ ਵਾਰੀ ਬਹੁਤ ਬੁਲਿੰਗ ਹੁੰਦੀ ਹੈ, ਅਗਰ ਅਸੀਂ ਦੇਖ ਰਹੇ ਹਾਂ ਕਿ ਇਹ ਚੀਜ਼ ਕਿਸੇ ਬੱਚੇ ਨਾਲ ਗਲਤ ਹੋ ਰਹੀ ਹੈ, ਅਗਰ ਅਸੀਂ ਉਹਨੂੰ ਪ੍ਰੀਵੈਂਟ ਕਰੀਏ, ਦੈਟ ਮੀਨਸ ਕਿ ਅਸੀਂ ਕੋਈ ਅੱਛਾ ਕੰਮ ਕਰ ਰਹੇ ਹਾਂ ਆਪਣੀ ਲਾਈਫ ਦੇ ਵਿੱਚ। ਅਤੇ ਇਹਦੇ ਨਾਲ ਕੀ ਹੈ, ਆਟੋਮੈਟਿਕਲੀ ਯੂ ਵਿਲ ਬਿਕਮ ਅ ਗੁੱਡ ਹਿਊਮਨ ਬੀਂਗ। ਵੈਨ ਯੂ ਡੂਇੰਗ ਗੁੱਡ ਟੂ ਅਦਰਸ, ਗੁੱਡ ਇਜ਼ ਗੋਇੰਗ ਟੂ ਕਮ ਬੈਕ ਟੂ ਯੂ। ਸੋ ਇਟ ਇਜ਼ ਆਲ ਕਿ ਅਸੀਂ ਕਿਹੋ ਜਿਹੀਆਂ ਡੀਡਸ ਕਰ ਰਹੇ ਹਾਂ, ਕਿਹੋ ਜਿਹੇ ਕੰਮ ਕਰ ਰਹੇ ਹਾਂ। ਚੰਗੇ ਕੰਮ ਕਰਾਂਗੇ ਤਾਂ ਅਸੀਂ ਚੰਗੇ ਇਨਸਾਨ ਬਣ ਜਾਵਾਂਗੇ। ਕੋਈ ਚੋਰ ਹੈ, ਕੋਈ ਡਾਕੂ ਹੈ, ਉਹਨਾਂ ਨੂੰ ਕੋਈ ਕਹਿੰਦਾ ਕਿ ਉਹ ਚੰਗੇ ਨੇ? ਨਹੀਂ, ਕੋਈ ਨਹੀਂ ਕਹਿੰਦਾ ਕਿਹਨਾਂ ਨੂੰ ਕੋਈ। ਜਿਹੜਾ ਕੋਈ ਅੱਛੇ ਕੰਮ ਕਰੇਗਾ, ਕਿਸੇ ਦੀ ਮਦਦ ਕਰ ਰਿਹਾ ਹੈ, ਜਾਂ ਸਾਡੇ ਘਰ ਦੇ ਵਿੱਚ ਮੇਡਸ ਨੇ, ਉਹਨਾਂ ਦੇ ਬੱਚੇ ਨੇ, ਹੈ ਨਾ, ਉਹ ਸਕੂਲ ਨਹੀਂ ਜਾ ਸਕਦੇ, ਅਸੀਂ ਉਹਨਾਂ ਨੂੰ ਪੜ੍ਹਾ ਰਹੇ ਹਾਂ, ਅਸੀਂ ਸਾਡਾ ਉਹ ਉਹਨਾਂ ਨੂੰ ਵੀ ਪੜ੍ਹਨ ਦਾ ਰਾਈਟ ਹੈ, ਦੇ ਹੈਵ ਰਾਈਟ ਟੂ ਐਜੂਕੇਸ਼ਨ। ਅਤੇ ਅਗਰ ਅਸੀਂ, ਮਹਾਰਾਜ ਨੇ, ਵਾਹਿਗੁਰੂ ਜੀ ਨੇ ਸਾਨੂੰ ਇੰਨੇ ਕਾਬਲ ਬਣਾਇਆ ਕਿ ਅਸੀਂ
ਐਜੂਕੇਸ਼ਨ ਲੈ ਰਹੇ ਹਾਂ, ਹੈ ਨਾ, ਅਤੇ ਅਸੀਂ ਕਿਉਂ ਨਾ ਦੂਜਿਆਂ ਦੀ ਮਦਦ ਕਰੀਏ? ਅਤੇ ਅਗਰ ਅਸੀਂ ਇਸ ਤਰ੍ਹਾਂ ਦੇ ਕੰਮ ਕਰਾਂਗੇ ਤਾਂ ਆਪਣੇ ਆਪ ਅਸੀਂ ਇੱਕ ਰਾਈਟ ਪਾਥ 'ਤੇ ਜਾ ਰਹੇ ਹਾਂ ਅਤੇ ਸਾਨੂੰ ਚੰਗੇ ਇਨਸਾਨ ਬਣਨ ਦੀ ਲੋੜ ਨਹੀਂ ਪਏਗੀ, ਆਟੋਮੈਟਿਕਲੀ ਗੁੱਡ ਹਿਊਮਨ ਬੀਂਗ। ਥੈਂਕ ਯੂ ਮੈਮ, ਅੱਜ ਅਸੀਂ ਤੁਹਾਡੇ ਕੋਲੋਂ ਬਹੁਤ ਕੁਝ ਸਿੱਖਿਆ ਕਿ ਅਸੀਂ ਚੰਗੇ ਇਨਸਾਨ ਕਿਵੇਂ ਬਣ ਸਕਦੇ ਹਾਂ। ਮਾਈ ਪਲੇਜ਼ਰ ਗੁਰਸ਼ੀਨ ਕੌਰ ਐਂਡ ਦੇਵਕਰਨ, ਥੈਂਕ ਯੂ ਵੈਰੀ ਮਚ। ਥੈਂਕ ਯੂ ਮੈਮ, ਤੁਸੀਂ ਸਾਡੇ ਸ਼ੋਅ ਬਾਤਾਂ ਗੁਰੂ ਦੀਆਂ ਵਿੱਚ ਆਏ। ਥੈਂਕ ਯੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਪ੍ਰੋਗਰਾਮ ਬਾਤਾਂ ਗੁਰੂ ਦੀਆਂ ਦੇ ਕਿਡ ਸੈਕਸ਼ਨ ਦਾ ਟਾਈਮ ਹੈ ਤੇ ਅੱਜ ਸਾਡੇ ਕਿਡ ਸੈਕਸ਼ਨ ਵਿੱਚ ਸਤਪਾਲ ਮਿੱਤਲ ਸਕੂਲ ਤੋਂ ਇੱਕ 7th ਸਟੈਂਡਰਡ ਏਕ੍ਰਿਤ ਕੌਰ ਸਾਨੂੰ ਕੀਰਤਨ ਸੁਣਾਉਣਗੇ। ਆਓ ਸੁਣੀਏ ਕੀਰਤਨ ਏਕ੍ਰਿਤ ਕੌਰ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਹਵ ਗੁਣ ਤੂ ਗੁਣ ਸਾਗਰ, ਮੇਰੇ ਹਵ ਗੁਣ ਤੂ ਗੁਣ ਸਾਗਰ, ਜਾਤ ਰਸਤਲ ਓਟ ਤਿਹਾਰੀ, ਜਾਤ ਪਤਿਤ ਨ ਪਾਵਨ ਤੋ ਸਰ,
ਸੈਕਸ਼ਨ ਵਿੱਚ ਸੈਕਰਡ ਹਾਰਟ ਕਾਨਵੈਂਟ ਸਕੂਲ ਨੂੰ 8th ਸਟੈਂਡਰਡ ਦੀ ਸਟੂਡੈਂਟ ਏਕਜੋਤ ਕੌਰ ਸਾਨੂੰ ਦੱਸੇਗੀ ਕਿ ਸੋਸ਼ਲ ਮੀਡੀਆ ਇਜ਼ ਅ ਬੂਨ ਔਰ ਅ ਬੇਨ। ਇੰਸਟਾਗ੍ਰਾਮ ਔਰ ਸਨੈਪਚੈਟ, ਚੂਜ਼ ਐਨੀਵਨ। ਆਈ ਐਮ ਸ਼ੋਰ ਦ ਚੋਇਸ ਇਜ਼ ਰੀਅਲੀ ਵੈਰੀ ਡਿਫਿਕਲਟ। ਵੀ ਆਰ ਲਿਵਿੰਗ ਥਰੂ ਅ ਰੈਵੋਲਿਊਸ਼ਨ ਐਂਡ ਦਿਸ ਰੈਵੋਲਿਊਸ਼ਨ ਇਜ਼ ਬਿਗਰ ਦੈਨ ਦ ਇੰਡਸਟਰੀਅਲ ਰੈਵੋਲਿਊਸ਼ਨ, ਬਿਗਰ ਦੈਨ ਦ ਆਟੋਮੋਬਾਈਲ ਰੈਵੋਲਿਊਸ਼ਨ, bigger than the great space race. This revolution is not only changing our thought process, but it is also changing our communication pattern and way we relate to one another. Don't believe me? Consider this. By the time I will end my speech, 70,000 people will have logged on to Facebook. Close to 20 million messages will have been shared through WhatsApp. And Snapchat users will have shared around 5 lakh photos. Mind-blowing, isn't it? If you want to become a social media master, you need to understand your preferred ways to text or email. Do you spell out everything or use abbreviations? As a matter of fact, Americans on an average text 69,000 messages per second. That makes up to 6 billion text messages per day. That's a huge figure. OMG! Talent is God-given, but not every one of us has the ability to showcase our talent through agents and prodders because that costs a lot of money. Social media has enabled people to let the world know of their talents by posting videos of themselves. Sites like YouTube are filled with recordings of extremely talented people. It is a very positive platform for the budding artists to expose their talent to the world, gain constructive criticism, and in this process, they improve upon their performance. Social media is such a widespread world and is so well oriented to all of us that knowledge pervades almost all the spheres of our life. However, this perception is only accepted if we have a positive bent of mind. Need of hour is constructivist usage of social media, and I strongly feel that sites propagating negativity and socially undesirable content should be banned by the government. However, self-control and knowledge-based usage of this feature of social media can work wonders in the educational development aspirations, creating world citizens. Waheguru Ji Ka Khalsa, Waheguru Ji Ki Fateh. Ta isi sada aaj da program Bata Guru Diyan da. Kivein ja laga? Zarur dasna.
ਤੇ ਹੁਣ ਵਾਰੀ ਹੈ ਅੱਜ ਦੇ ਸਵਾਲ ਦੀ। ਬੀਬੀ ਭਾਨੀ ਜੀ ਕੌਣ ਹਨ ਤੇ ਉਹਨਾਂ ਦੇ ਮਾਤਾ ਪਿਤਾ ਦਾ ਕੀ ਨਾਮ ਹੈ? ਇਸ ਸਵਾਲ ਦਾ ਜਵਾਬ ਦੇਣ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰੋ ਤੇ ਜਿੱਤੋ ਢੇਰ ਸਾਰੇ ਇਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬੱਚਿਓ, ਆਓ ਸੁਣਾਵਾ ਸਤਿਗੁਰੂ ਜੀ ਦੀ ਸੱਚੀ ਬਾਣੀ, ਗ੍ਰੰਥ ਰੂਪ ਵਿੱਚ ਸਤ